ਇਸ ਸੈਮੀਨਾਰ ਦੇ ਵਿੱਚ ਮਹਾਨ ਵਿਦਵਾਨ ਬੈਠੇ ਨੇ, ਡਾਕਟਰ ਬੈਠੇ ਨੇ, ਫਿਲੋਸਫਰ ਬੈਠੇ ਨੇ, ਅਤੇ ਉਹਨਾਂ ਦੇ ਸਾਹਮਣੇ ਮੈਂ ਕੋਈ ਵਿਦਵਤਾ ਦੇ ਜਾਂ ਕੋਈ ਹੋਰ ਇਤਿਹਾਸ ਦੇ ਕੋਈ ਮੈਂ ਸ਼ਬਦ ਰੱਖ ਸਕਾਂ, ਮੇਰਾ ਕੋਈ ਐਡਾ ਅਭਿਆਸ ਨਹੀਂ ਹੈ। ਮੈਂ ਤਾਂ ਸੰਗਤਾਂ ਦੇ ਨਾਲ 2 ਮਿੰਟ ਵਾਸਤੇ ਨਾਮ ਦੀ ਸਾਂਝ ਪਾ ਸਕਦਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਬਾਬਾ ਜੀ ਵੱਲੋਂ ਇਹ ਬੜਾ ਵੱਡਾ ਅਤੇ ਮਹਾਨ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਦਮਦਮੀ ਟਕਸਾਲ ਦਾ 50 ਸਾਲਾ ਜੋ ਦਿਵਸ ਹੈ ਉਹ ਮਹਿਤਾ ਗੁਰਦਰਸ਼ਨ ਪ੍ਰਕਾਸ਼ ਵਿਖੇ ਮਨਾਇਆ ਜਾਣਾ, ਅਤੇ ਉਸ ਦੇ ਸੰਬੰਧ ਦੇ ਵਿੱਚ ਬਾਬਾ ਜੀ ਨੇ ਇਹ ਜੋ ਸੈਮੀਨਾਰ ਦੇਸ਼ ਦੇ ਵੱਖ ਵੱਖ ਸੂਬਿਆਂ ਦੇ ਵਿੱਚ ਰੱਖੇ ਨੇ, ਇਹ ਬਹੁਤ ਵਧੀਆ ਅਤੇ ਸ਼ਲਾਘਾਯੋਗ ਹੈ। ਇਹਨਾਂ ਸੈਮੀਨਾਰਾਂ ਤੋਂ ਸੰਗਤਾਂ ਜੋ ਹਨ ਉਹ ਟਕਸਾਲ ਦੇ ਇਤਿਹਾਸ ਦੇ ਬਾਰੇ ਜਾਣ ਸਕਣਗੀਆਂ, ਅਤੇ ਟਕਸਾਲ ਦੇ ਪਹਿਲੇ ਮੁਖੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਲੈ ਕੇ ਅੱਜ ਤੱਕ ਟਕਸਾਲ ਦੇ ਮੁਖੀਆਂ ਨੇ ਜੋ ਕੌਮ ਵਾਸਤੇ, ਧਰਮ ਵਾਸਤੇ, ਮਨੁੱਖਤਾ ਵਾਸਤੇ ਜੋ ਜੋ ਵੀ ਕਰਨੀਆਂ ਅਤੇ ਕੁਰਬਾਨੀਆਂ ਕੀਤੀਆਂ ਹਨ, ਉਹਨਾਂ ਦਾ ਜੋ ਵੀ ਕੁਛ ਹੈ ਉਹ ਸਾਰਾ ਇਹਨਾਂ ਸੈਮੀਨਾਰਾਂ ਦੇ ਰਾਹੀਂ ਸੰਗਤਾਂ ਦੇ ਸਾਹਮਣੇ ਬੜੇ ਚੰਗੇ ਤਰੀਕੇ ਦੇ ਨਾਲ ਦੱਸਿਆ ਜਾ ਸਕੇਗਾ। ਤੋ ਦਾਸ ਇੰਨੀਆਂ ਹੀ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।